आज मठी नु बादाम खवा खवा तगड़ा कर देना, मठी लिस्सा हो गया। मुंगला चाहिए, मुंगली लाए हाँ जी गाई सत श्रीकाल, की हाल चाल, ठीक ठाक हो सारे? टाइम सवेर के 10 बज गए ने ते यार उन्हीं अज बना जा रहे ने जी देसी एनर्जी ड्रिंक। वेलकम बैक टू यू चैनल गाई, आई होप तुम सारे कैंट स्वाद लगेगा जी रगड़ा। सो फिलहाल ही आप समान लैन चले हैं, नाले अपना फुला डाउन तो उधर आ मठी। मठी अपने ना होली की शॉपिंग कर आया तो बाद उदन गैब हो गया जी। मठी कितने गया है? कहना मेरी इंटरव्यू ही इंटरव्यू है मठी तो कहिंदा मैं मैडिकल ते कराया, पता नहीं हुण मैडिकल च आउणा की आ। सो हुण चलदे आ, मैं ते फुल्ला आ ते मठी आ, बाकी बंदे हजे घरे ही आ। सो एनर्जी ड्रिंक दा समान लै के आउणे आ सारा ते फिर आपां रगड़ा लाउणे आ। सो सारे जणे ब्लॉग नूं लास्ट तक जरूर वेख्यो, वधिया लगे लाइक कर दिओ, चैनल नूं सबसक्राइब कर लिओ। बाकी मोटरसाइकल दी लुक चैक कराउणे आ तुहानूं। सो इधर चैक करिओ, जिदन होली उदन दे दा पूरा ऐ जलूस कढ़िया है। फिलहाल ही हुण धोती है गड्डी, हुण थोड़ी बहुत ओके लगन दी है। सो इहदे भी कम कराउण वाले आ, काफ़ी भरावां दे कमेंट भी आउंदे स्पलेंडर ब्लॉग लै गए। सो स्पलेंडर ब्लॉग भी आउणगे जल्दी, कैंट कैंट सून। चलो मठी भाजी करो स्टार्ट गड्डी। मठी दी डोशी ओ पूरी। मठी अखां क्यों नहीं खुलन दियां? माल खादा लो भी प्यारे, गड्डी चले पाली आ हुण, बस विंडो मैन पहुंची है, समान लईए फिर आपां घर जाउणे आ। अज मठी नूं बादाम खवा खवा तगड़ा कर देना, मठी लिस्सा हो गया। इधर हो गए बादाम, काली मिर्च, इलाची आ गई, खसखस मैं बाबा खर्चा करू फुला, बट ठीक ही रहा। अभी दूध लेंगे, चल फिर जांच ले आओ, आधा के जी दूध ले लो। A few moments later. लो प्यारे हो, all done. हुण बस घर चलिए मिंटो मंट ते रगड़ा लाइए जाके। A few minutes later. ਇੱਥੇ ਲਾ ਦੇ ਗੱਡੀ। लो प्यारे हो, पहुंच गए ਨੇ ਯਾਰ ਹੁਣੀ ਪਿੰਡ। ਮਠੀ ਲਾ ਦੇ ਗੱਡੀ ਤੇ ਕਰੀਏ ਕੰਮ ਸ਼ੁਰੂ। लो ਬਾਬੇ ਹੋ, ਪਹੁੰਚ ਗਿਆ ਘਰ। ਹੁਣ ਸਭ ਤੋਂ ਪਹਿਲਾਂ ਖੁੰਡਾ ਧੋ ਲਈਏ ਕਹਿੰਦੇ। ये फुले उन्होंने प्रोसैस पता कि भी फुले होनी भंग पीते रेंगे आ। सो मैनू तो कोई पता नहीं है, फुले भंग पाइए बिच है जा कर, मैं नहीं पीता शदाई करना ही। केंद्र मेरे वीरे अच बकरी भी रगड़ा लाऊगी, क्यों सीधा लीए बकरी आ तू? बकरी सारे बकरी बकरी कहना इन बकरी। कहिंदा मैं बड़ा टोर जी फंडिया हाँ, तो आंटी बना दी फुले मुंगली लाए चलूगा, एडा कोई चक्कर भी नहीं है। फुले नूं मैं मुंगला लै आया, फुला अपनी मम्मी दे मिर्चां कुटण वाला लै आया। मुंगला हो गया प्यार, उन्हें मिर्चां लगियां सारे दे उत्ते। फिर मैनूं आ नवां लिआउणा पिया, मैं चल आ वधिया वा,
ओके आ फुल ला लिया गया या किलो मिर्चा लाइया दी माई ने उते ਲੈ ਵੀ ਫੁੱਲੇ ਨੇ ਕਹਿੰਦੇ ਕੰਮ ਸਟਾਰਟ ਕਰਤਾ ਹੋ ਜਾ ਫੁੱਲਿਆ ਸ਼ੁਰੂ ਹੁਣ ਫੁੱਲਾ ਭਾ ਪਦਾਰਥ ਪਊ ਸਾਰੇ ਹੌਲੀ ਹੌਲੀ ਚੱਲ ਫੁੱਲਿਆ ਕਰਦੇ ਸ਼ੁਰੂ ਕੰਮ ਲੈ ਵੀ ਫੁੱਲੇ ਨੂੰ ਪੂਰਾ ਐਕਸਪੀਰੀਅੰਸ ਆ ਫੁੱਲਾ ਰੋਜ਼ ਭੰਗ ਘੋੜਦਾ ਰਹਿੰਦਾ ਪੀਂਦਾ ਰਹਿੰਦਾ ਫੁੱਲੇ ਗਰਮ ਤੇ ਨਹੀਂ ਹੁੰਦੀ ਇਹ ਮੈਨੂੰ ਅੱਗੇ ਗਰਮੀ ਬੜੀ ਹੋਈ ਆ ਇਹ ਤੁਹਾਨੂੰ ਪੀ ਕੇ ਪਤਾ ਲੱਗੂਗਾ ਗਰਮ ਹੋ ਕੇ ਠੰਡਾ ਭੰਗ ਪਾਉਣੀ ਚਾਹੀਦੀ ਉਦਾਂ ਵਿੱਚ ਯਾਰ ਹਨਾ ਫਿਰ ਗੱਲਬਾਤ ਬਣਨੀ ਚਾਹੀਦੀ ਫਿਰ ਅਸੀਂ ਘਰ ਚੱਲ ਜਾਂਦੇ ਸੀ ਮਮਾ ਹਾਂ ਆ ਬੜਾ ਭੰਗ ਦਾ ਸ਼ਕੀਨ ਹੀ ਮੱਠੀ ਬਣਾਉਣੀ ਇੱਕ ਮੱਠੀ ਆ ਜਾਣਾ ਵਾ ਤੇ ਅਸੀਂ ਘਰ ਮੱਠੀ ਵੀ ਆਉਣ ਵਾਲਾ ਮੱਠੀ ਮਾਰਾ ਜਾ ਕੰਮ ਗਿਆ ਬਸ ਫੁੱਲੇ ਕਿੰਨੇ ਟਾਈਮ ਚ ਤਿਆਰ ਹੋ ਜੂਗੀ ਅੱਧੇ ਘੰਟੇ ਚ ਇੰਨਾ ਟਾਈਮ ਲੱਗਦਾ ਖਸਖਾਸ ਬੀਜ ਦਈਏ ਥੋੜੀ ਜੀ ਜਾ ਮਨ ਮਾਮੇ ਜੋ ਕੇ ਲੈ ਜਾਣ ਲੈ ਮਾਈ ਨੂੰ ਵੇਖ ਕਿੱਡਾ ਪਤਾ ਤੂੰ ਤੇ ਬਾਅਦ ਆ ਜਾਣਾ ਜਮਾਨਤ ਕਰਾਉਣ ਮੇਰੀ ਚੰਗਾ ਉੱਥੇ ਹੀ ਹਾਏ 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 ਹੈਗੀ ਹੈਗੀ ਫੁੱਲਿਆ ਤੇਰੀ ਪਾਵਰ ਵੇਖਣੀ ਮੈਂ ਲਓ ਬਾਬੇ ਆਉਣ ਪਊਗੀ ਇਹਦੇ ਵਿੱਚ ਖਸਖਾਸ ਬਦਾਮਾਂ ਦਾ ਫੁੱਲੇ ਨੇ ਕੱਢਤਾ ਵਾ ਜਲੂਸ ਫੁੱਲੇ ਦਾ ਤੇਲ ਕੱਢਣਾ ਪੂਰਾ ਆ ਗਈ ਜੀ ਖਸਖਾਸ ਹੁਣ ਆਊ ਗਈਆਂ ਕਾਲੀਆਂ ਮਿਰਚਾਂ ਤੇ ਲਾਚੀ ਕਾਲੀ ਮਿਰਚ ਥੋੜੀ ਪਾਈ ਮੈਨੂੰ ਨਹੀਂ ਉਹ ਚੰਗੀ ਲੱਗਦੀ ਦੋ ਤਿੰਨ ਹੀ ਪਾਈ ਬੜੀਆਂ ਵਾ ਉਹ ਬੜੀਆਂ ਯਾਰ ਉਹ ਜ਼ਿਆਦਾ ਬਾਅਦ ਸੰਘ ਨੂੰ ਪੈਂਦੀ ਆ ਲਾਚੀਆਂ ਪਾ ਲਾ ਬਸ ਕਾਲੀ ਮਿਰਚ ਨਾ ਪਾਈ ਹੋਰ ਪੀਤਾ ਨੀ ਜਾਣਾ ਫਿਰ ਫਾਇਦਾ ਵੀ ਨੀ ਕੋਈ ਹੋਣਾ ਨਹੀਂ ਨਾ ਹੁੰਦਾ ਪੀਤਾ ਜਾਂਦਾ ਮੈਨੂੰ ਇੰਨੀ ਨਾ ਬੜਾ ਵੇਖ ਤੇਲ ਲੱਗਣਾ ਕੰਮ ਇਹਦੇ ਵਿੱਚ ਪਾਵਾਂਗੇ ਆਪਾਂ ਮਗਜ ਫਿਰ ਪਾਣੀ ਪਾਵਾਂਗੇ ਹੌਲੀ ਹੌਲੀ ਫਿਰ ਬਣੂਗਾ ਕੰਮ ਪੂਰਾ ਕੈਂਡ ਮਗਜ ਸਾਰੇ ਪਾਉਣੇ ਆ ਲਓ ਜੀ ਮਗਜ ਵੀ ਆ ਗਏ ਹੁਣ ਬਣੂਗੀ ਗੱਲਬਾਤ ਫੜਕੇ ਰੱਖੋ ਇਹਨੂੰ ਫੁੱਲੇ ਚ ਪਾਵਰ ਆ ਗਈ ਅੱਜ ਕਹਿੰਦੇ ਬੱਕਰੀ ਦੇ ਮੂੰਹ ਚ ਲਾ ਲਾਂਡੀਆਂ ਤੁਹਾਨੂੰ ਫੁੱਲੇ ਦਾ ਖੂੰਡਾ ਵਿਖਾਉਣਾ ਵੇਖਿਓ ਆਹ ਫੁੱਲੇ ਦਾ ਖੂੰਡਾ ਇਹਨੂੰ ਸਿਉਂਕ ਲੱਗੀ ਆ ਓਏ ਬੱਕਰੀ ਫੁੱਲੇ ਦੇ ਖੁੰਡੇ ਨੂੰ ਸਿਉਂਕ ਲੱਗੀ ਆ ਬੰਦੇ ਚ ਹੈਗੀ ਪਾਵਰ ਥੋੜੀ ਕੇਲੇ ਪਏ ਵੀਰ ਗੁਰੂ ਜੀ ਤੇ ਹੈ ਨੀ ਹੈ ਪਿਆਰ ਇੱਥੇ ਸਾਨੂੰ ਸਿਰਫ ਗੁਲਾਬ ਦੇ ਫੁੱਲਾਂ ਦੀ ਘਾਟ ਆ ਹੁਣ ਬੰਦਿਆਂ ਨੂੰ ਘੱਲਿਆ ਵਾ ਲੱਭਣ ਆਹ ਦਿਨਾਂ 'ਚ ਗੁਲਾਬ ਦੇ ਫੁੱਲ ਬਹੁਤ ਘੱਟ ਮਿਲਦੇ ਹਨਾ ਅਤੇ ਦੁਕਾਨ ਤੋਂ ਆਪਾਂ ਨੂੰ ਮਿਲੇ ਨਹੀਂ ਬਸ ਆ ਜੇ ਕਹਿੰਦਾ ਬਾਂਹ ਥੱਕ ਗਈ ਵੇ ਤੈਨੂੰ ਦਾਦਾ ਵੇਖੀ ਹੋਣੇ ਪਾਵਰ ਮੇਰੀ ਇੱਕ ਦੀਆਂ ਤੇ ਨਾੜਾਂ ਨਿਕਲ ਆਈਆਂ ਬਾਹਰ ਨੂੰ ਆਵੇ ਸਰੀਰ ਮਾਰਾ ਕੀ ਕਰੀ ਫੁੱਲੇ ਦਾ ਫੁੱਲੇ ਅਰਗਾ ਕਿੱਥੇ ਹੋਣੇ ਇੱਧਰ ਹੁਣ ਬੱਕਰੀ ਦੀ ਪਾਵਰ ਵੇਖੀ ਜਾਊਗੀ ਫਿਰ ਮੇਰੀ ਇਹ ਤੇ ਮਰੀ ਲੈ ਬੱਕਰੀ ਪਹਿਲਾਂ ਜਿੰਨੀ ਜ਼ਿਆਦਾ ਘੁੱਟਦੀ ਓਨੀ ਵਧੀਆ ਨਾ ਬੜੀ ਘੈਂਟ ਆਉਂਦੀ ਲਓ ਪਿਆਰੇ ਹੁਣ ਮੇਰੀ ਵਾੜੀ ਆ ਗਈ ਆ ਵੇਖਿਓ ਅਸਲੀ ਪਾਵਰ ਤੇ ਆਉਣ ਮਾਮਾ ਦਿਖਣੀ ਤੁਹਾਨੂੰ ਦੋ ਘੇੜਾਂ 'ਚ ਮੁੜ ਕੇ ਥੱਕ ਕੇ ਤੇ ਥੱਲੇ ਚਲ ਜਾਣਾ ਮਾਮਾ ਇੰਨਾ ਮਾੜਾ ਨਹੀਂ ਆ ਕੁੰਡਾ ਮਾੜਾ ਤੁਹਾਡਾ ਟੁੱਟ ਜਾਣਾ ਠੀਕ ਜੀ ਸੌਖਾ ਹੀ ਮਾਮਾ ਲੈ ਅੱਛਾ ਸੌਖਾ ਹੀ ਜਾਨ ਨਾ ਫੇਰ ਨਾ ਇਹਨੂੰ ਘੁਮਾ ਘੁਮਾ ਕੇ ਮਾਰ ਉਤਲਾ ਹੱਥ ਤੇ ਪੁੱਲੇ 'ਚ ਰੱਖਣਾ ਜਾਣੇ ਦੀ ਲਾਉਣੀ ਬਾਹਰ ਥੱਲੇ ਦੀ ਉਹੀ ਘੋਟਣਾ ਲੈ ਕੇ ਆਇਆ ਜੀ ਉਸਤਾਦ ਜੀ ਤੁਸੀਂ ਰਹਿਣ ਦਿਓ ਭਾਜੀ ਹਾਂਜੀ
ਲੋ ਪਿਆਰੇ ਮੈਂ ਅਜੇ ਥੱਕਿਆ ਨਹੀਂ ਤੇ ਇੱਥੇ ਧੁੱਪ ਆ ਗਈ ਆ ਤੇ ਕਰਕੇ ਚੁੱਕ ਕੇ ਖੜਦੇ ਆ ਉਦਾਂ ਮੈਂ ਥੱਕਿਆ ਥੁੱਕਿਆ ਨਹੀਂ ਹੈਗਾ ਅਜੇ ਖੁੱਲਿਆ ਦੁੱਧ ਖਰਾਬ ਨਾ ਅਜੇ ਧੁੱਪੇ ਪਿਆ ਹੁਣ ਇੱਥੇ ਲਿਆ ਕੇ ਫੁੱਲਾ ਕਰੂ ਬੈਂਡ ਧੁੱਪ ਆ ਗਈ ਯਾਰ ਅੱਗੇ ਬੱਦਲ ਜਿਹਾ ਆਇਆ ਸੀ ਅੱਗੇ ਬਹੁਤ ਵਧੀਆ ਸੀ ਲੋ ਪਿਆਰੇ ਇੱਧਰ ਬੰਦਾ ਮੇਰਾ ਵੇਖ ਲਓ ਕਿਤੋਂ ਵੀ ਜਾ ਕੇ ਗੁਲਾਬ ਦੇ ਫੁੱਲ ਲੈ ਕੇ ਆਇਆ ਵਾ ਲੱਭ ਕੇ ਇਹਨੂੰ ਕਿੰਨਾ ਟਾਈਮ ਹੋ ਗਿਆ 15-20 ਮਿੰਟ ਹੋ ਗਏ ਇਕੱਲੇ ਨੂੰ ਖੁੱਲੇ ਸਾਰੇ ਪਾਉਣੇ ਸਾਰੇ ਓਏ ਹੋਏ ਹੋਏ ਹੁਣ ਬਣੂਗੀ ਗੱਲਬਾਤ ਪੂਰੀ ਫੁੱਲੇ ਬੜੇ ਜ਼ਿਆਦਾ ਪਾਈ ਜਾਣ ਡਿਆ ਤੂੰ ਓਏ ਹੋਏ ਹੋਏ ਗੱਲਾਂ ਬਾਤਾਂ ਘੈਂਡ ਇਹਦੇ ਨਾਲ ਪੂਰਾ ਨਜ਼ਾਰਾ ਆਉਣਾ ਹੀ ਆ ਥੋੜੇ ਪਾ ਦੋ ਆ ਵੀ ਹੈ ਬਾਣਾ ਉਹ ਗਿਜਾਰੀ ਸਵਾਦ ਹੀ ਹੋਣਾ ਵੇ ਤਾਂ ਕੀ ਹੋਣਾ ਨਹੀਂ ਗੰਡ ਜੀ ਲੱਟ ਜ਼ਿਆਦਾ ਨਹੀਂ ਚੰਗੇ ਲੱਗਣੇ ਬਾਅਦ ਕੌੜਾ ਹੋ ਜੂ ਕੰਮ ਅੱਛੀ ਕੋ ਫੁੱਲ ਸੀ ਦੋ ਫੁੱਲ ਸੀ ਕਿੱਥੋਂ ਲੈ ਆਏ ਅਗਲੇ ਪਿੰਡ ਜਾ ਕੇ ਬੰਦਾ ਮੇਰਾ ਅਗਲੇ ਪਿੰਡੋਂ ਜਾ ਕੇ ਤੇ ਫਿਰ ਲੱਭ ਕੇ ਲੈ ਆ ਫੁੱਲ ਪੁੱਛ ਕੇ ਲੈ ਆ ਤੋੜ ਕੇ ਕਿ ਚੋੜੀ ਕਿੱਥੋਂ ਲੈ ਆਇਆ ਮੜੀਆਂ ਚੋ ਕਹਿੰਦਾ ਮੜੀਆਂ ਚੋ ਫੁੱਲ ਤੋੜ ਕੇ ਲੈ ਆਈ ਇਹ ਮਰਾਊਗਾ ਨੂੰ ਪੱਕਾ ਬਾਬੇ ਉਹਦਾ ਸੁੱਕੇ ਫੁੱਲ ਪੈਂਦੇ ਆ ਬਟ ਆਪਾਂ ਕੋ ਆਪਾਂ ਨੂੰ ਮਿਲੇ ਨਹੀਂ ਸ਼ੋਪ ਤੋਂ ਮਿਲ ਜਾਂਦੇ ਆ ਨਾ ਉਦਾਂ ਬਟ ਜਿਹੜੀ ਸ਼ੋਪ ਤੋਂ ਆਪਾਂ ਸਮਾਨ ਲਿਆਂਦਾ ਉੱਥੋਂ ਮਿਲਿਆ ਨਹੀਂ ਤੇ ਕਰਕੇ ਆਪਾਂ ਨੂੰ ਫਿਰ ਤਾਜ਼ੇ ਤੋੜ ਕੇ ਲਿਆਉਣੇ ਪਏ ਆ ਵੈਸੇ ਉਹ ਵਾਲੇ ਵਧੀਆ ਹੁੰਦੇ ਉਹ ਛੇਤੀ ਹੋ ਜਾਂਦਾ ਉਹਨਾਂ ਦਾ ਐਂ ਰਲ ਜਾਂਦੇ ਹੁਣ ਥੋੜ੍ਹੇ ਗਿੱਲੇ ਗਿੱਲੇ ਜਿਹੇ ਉਹਦੇ ਕਰਕੇ ਔਖਾ ਹੋਣ ਡਿਆ ਥੋੜ੍ਹਾ ਜਿਹਾ ਕੰਮ ਬਾਕੀ ਚਲੋ ਓਕੇ ਹੀ ਆ ਕੋਈ ਨਹੀਂ ਮਗਾਓ ਥੱਲੋਂ ਆਹ ਚੁੰਨੀ ਚੱਲੂਗੀ ਚੁੰਨੀ ਚੱਲੂਗੀ ਪਤੀਲਾ ਨਿੱਕਾ ਆਹ ਨਿੱਕਾ ਉਹ ਵੱਡਾ ਲੈ ਗਿਆ ਪਤੀਲੀ ਪਤੂਲੀ ਲੈ ਆ ਫਿਰ ਲੈ ਫੁੱਲਿਆ ਪਤੀਲਾ ਵੀ ਆ ਗਿਆ ਜੀ ਫਿਰ ਪਾ ਸਿਰ ਤੇ ਅੱਗੇ ਵਾਂਗੂ ਮੈਂ ਲੈ ਧੋਣਾ ਪੈਣਾ ਫਿਰ ਹੁਣ ਹੁਣ ਪਾ ਪਾ ਚੱਜਣਾ ਪਾ ਆਹ ਲੱਗਦਾ ਨੀ ਪੂਰਾ ਉਹ ਪਬਜੀ ਵਾਲਾ ਆਹ ਘੈਂਟਾ ਨਾ ਫੁੱਲਿਆ ਪਤੀਲਾ ਠੀਕ ਆ ਉਹ ਤੇ ਚੱਲ ਜਾਣਾ ਵਾ ਵਾਹਵਾ ਵੱਡਾ ਵਾ ਫਿਰ ਵੀ ਧੋ ਕੇ ਲਿਆ ਜੂਆਂ ਪੈ ਗਈਆਂ ਹੋਣੀਆਂ ਵਿੱਚ ਹੁਣ ਇੱਧਰ ਮੱਠੀ ਵੀ ਆ ਗਿਆ ਭੰਗ ਨਹੀਂ ਪਾਈ ਮੰਮਾ ਉੱਦਾਂ ਹੀ ਆ ਭੰਗ ਪੀ ਕੇ ਐਵੇਂ ਦਿਮਾਗ ਖਰਾਬ ਹੋ ਜਾਂਦਾ ਉੱਦਾਂ ਹੀ ਆ ਭੰਗ ਪਾ ਕੇ ਮੰਮਾ ਪਿਛਲੀ ਵਾਰੀ ਰੂੜੀ ਤੇ ਸਾਰੇ ਚੜੀ ਜਾਂਦੇ ਅੱਗ ਬੁਝਾਈ ਜਾਣ ਰੂੜੀ ਤੋਂ ਮੱਠੀ ਲਊ ਮੱਠੀ ਆ ਇੱਧਰ ਲਾ ਭਲਾ ਵੇਖੀਏ ਤੈਨੂੰ ਲਾ ਲੈਣਾ ਰਗੜਾ ਲਾ ਸਹੀ ਲਓ ਮਿੱਤਰੋ ਚਾਣੀ ਹੋ ਗਈ ਇੱਧਰ ਰੈਡੀ ਬਸ ਥੋੜ੍ਹੀ ਜਿਹੀ ਖੰਡ ਰਹਿ ਗਈ ਆ ਪੁਰਨ ਵਾਲੀ ਅਤੇ ਇੱਧਰ ਰਗੜਾ ਵੀ ਬਸ ਰੈਡੀ ਆ ਕੰਮ ਬਾਬੇ ਹੁਣ ਮਾਲ ਨੂੰ ਚੋੜਿਆ ਜਾਊਗਾ ਫਿਰ ਇੱਧਰ ਕੰਮ ਤਿਆਰ ਹੋਊਗਾ ਤੇ ਮੱਠੀ ਤੇ ਮਾਰੀ ਗਿਆ ਕਿਤੇ ਉਧਰ ਬਹਿ ਗਿਆ ਜਾ ਮੇਨ ਪਦਾਰਥ ਯਾਰ ਸਿੱਧੀ ਗੱਲ ਇੱਧਰ ਮੱਠੀ ਦੇ ਮੂੰਹ ਚ ਲਾਲਾ ਆਉਂਦੀਆਂ ਹੋਈਆਂ ਉਦਾਂ ਦੁੱਧ ਪੀਂਦੇ ਮੰਮਾ ਤੁਹਾਨੂੰ ਲੱਗ ਜਾਣਾ ਇੱਦਾਂ ਤੇ ਜਿਹੜਾ ਲੱਗਣਾ ਨਾ ਉਹ ਸਾਰੀ ਜ਼ਿੰਦਗੀ ਲੱਭਣਾ ਦਾਦਾ ਤੇਰੇ ਘਰ ਵੀ ਮੁੰਡਿਆਂ ਨੂੰ ਡਿਆ ਵਾ ਨਹੀਂ ਨਿਕਲਾਉਣਾ ਮਾਲ ਠੀਕ ਆ ਚੁੰਨੀ ਠੀਕ ਆ ਕੋਈ ਨੀ ਚੁੰਨੀ ਨੂੰ ਕੀ ਆ ਵੇਖ ਲੋ ਹਰਿਆ ਘੋਟਾ ਨੂੰ ਘੋਟਦਾ ਕਿਉਂ ਨੀ ਕੋਈ ਨੀ ਨਹੀਂ ਪਾੜਦੀ ਚੰਗੀ ਤਰ੍ਹਾਂ ਨਿਚੋੜ ਕੱਢ ਦੇਦਾ ਸਾਰਾ ਮੈਂ ਤੇਰੇ ਅਰਗੇ ਨਿਚੋੜ ਦਿੰਨਾ ਵਾ ਇਹ ਤਾਂ ਫਿਰ ਰਗੜਾ ਵਾ ਲੈ ਵੀ ਮਿੱਤਰਾ
ਕਿੰਨਾ ਮਾਲ ਹੀ ਤੇ ਕਿੰਨਾ ਕਰ ਆ ਗਿਆ ਬਰਫ ਮਗਾਓ ਫਿਰ ਥੋੜੀ ਜਿਹੀ ਪਈ ਇਹਦੇ ਵਿੱਚ ਆਏ ਹੁਣ ਕੰਮ ਕੈਂਡ ਹੋ ਮੁੰਡਿਓ ਬਰਫ ਲਿਓ ਫੁੱਲੇ ਪੂਰੀ ਪਾਉਣੀ ਆ ਕਿ ਜਾਂ ਹੁਣ ਬਣੂਗੀ ਗੱਲ ਹੋਰ ਲੈ ਆਉਂਦੇ ਥੋੜੀ ਜਿਹੀ ਵਾਧੂ ਆ ਆਰਾਮ ਨਾਲ ਸਾਰੇ ਬੰਦਿਆਂ ਨੂੰ ਆ ਜਾਣਾ ਬਾਬੇ ਜੀ ਨੇ ਪੂਰੀ ਐਂਡ ਗੱਲਬਾਤ ਬਣੀ ਪੂਰੀ ਪੂਰੇ ਮਨ ਦੇ ਪਾ ਤੇ ਪਰ ਜੇ ਤੂੰ ਕਾਲੀ ਮਿਰਚ ਜ਼ਿਆਦਾ ਪਾਉਂਦਾ ਨਾ ਉਹ ਬਹੁਤ ਕੰਮ ਖਰਾਬ ਹੋਣਾ ਜਿਹੜੇ ਗੁਲਾਬ ਦੇ ਫੁੱਲ ਪਾਏ ਨਾ ਉਹਦੇ ਕਰਕੇ ਪੂਰੀ ਘੈਂਟ ਗੱਲਬਾਤ ਬਣੀ ਨਹੀਂ ਆ ਗੁਲਾਬ ਦੇ ਫੁੱਲ ਵਾਲਾ ਕੰਮ ਤੇ ਨਾ ਮੈਂ ਨਾ ਜਮਾ ਹੀ ਐਂਡ ਹੋ ਗਿਆ ਓਕੇ ਰਿਪੋਰਟ ਬਾਬੇ ਐਂਡ ਗੱਲਬਾਤ ਆ ਐਂਡ ਗੱਲਬਾਤ ਆਹ ਫਸਟ ਵਾਰੀ ਟਰਾਈ ਕੀਤਾ ਸੀ ਆਪਾਂ ਨੇ ਬਹੁਤ ਘੈਂਟ ਬਣਿਆ ਯਾਰ ਬੋਲੇ ਘੈਂਟ ਆ ਸਾਰੇ ਬੰਦਿਆਂ ਨੂੰ ਆ ਗਿਆ ਥੋੜਾ ਥੋੜਾ ਤੇ ਇੰਨਾ ਕੁ ਬਚ ਗਿਆ ਵਾ ਮੱਠੀ ਭਾਜੀ ਤੁਸੀਂ ਕੀ ਕਹਿਣਾ ਚਾਹੋਗੇ ਲੈ ਮੰਮੀ ਲਈ ਕਰਨਾ ਉਹਨੇ ਲਓ ਆ ਸਾਡੀ ਮਿਹਨਤ ਮੂਹਨਤ ਲਵਾ ਕੇ ਤੇ ਹੁਣ ਪੀਣਾ ਪਾ ਲਓ ਜੀ ਦੋ ਗਲਾਸ ਰਹਿ ਗਏ ਆ ਦੋ ਮੇਰੇ ਹੀ ਆ ਬਲੇ ਮੈਨੂੰ ਪਾ ਕੇ ਦੇ ਯਾਰ ਥੋੜਾ ਜਿਹਾ ਪਾ ਦੇ ਹੋਰ ਆ ਥੋੜੀ ਗੱਲ ਪਿਆ ਤੂੰ ਇਹ ਪਾ ਮਾਮਾ ਮੇਰੀ ਗਰਮੀ ਦੂਰ ਹੋਏ ਇੱਧਰ ਜੁੱਧ ਚੱਲ ਪਿਆ ਜੀ ਹੋਵੇ ਲੜਪੋ ਲੜਪੋ ਦੋਵੇਂ ਜਾਣੇ ਲਾਡੀ ਨਹੀਂ ਲਾਡੀ ਨਹੀਂ ਦੇਣਾ ਵੇਖ ਲੈਨੇ ਅੱਜ ਵੇਖ ਲੈਨੇ ਆ ਸਾਰੀਆਂ ਗੱਲਾਂ ਛੱਡੋ ਮਿੰਦੇ ਦੋ ਇੱਕ ਇੱਕ ਘੁੱਟ ਲਾ ਲਓ ਯਾਰ ਦੇ ਦੇ ਯਾਰ ਦਿੱਤੂ ਦੇ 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 ਲੋ ਪਿਆਰੇ ਐਨਰਜੀ ਡਰਿੰਕ ਪੀ ਕੇ ਹੁਣ ਖੁੰਡਾ ਧੋਤਾ ਜਾਣਾ ਖੁੰਡਾ ਆਉਂਦੇ ਨਾ ਇਹਨੂੰ ਘੈਂਟ ਬਣੀ ਲਾਡੀ ਘੈਂਟ ਹੀ ਘੈਂਟ ਹੀ ਪਰ ਜਿਹੜਾ ਲਾਸਟ ਬੰਦਾ ਹੈ ਨਾ ਪੀਤਾ ਨੀ ਜਾਂਦਾ ਜਿਆਦਾ ਇਹ ਤਾਂ ਇੰਨੀ ਸਾਰੀ ਛੁੱਟੀ ਇੰਨੇ ਵਿੱਚ ਉਹ ਤੇ ਮੈਂ ਤੇ ਉਹਨੇ ਕੱਢ ਛੱਡੀਆਂ ਵਿੱਚ ਬੱਕਰੀ ਨੇ ਲਓ ਵੀ ਪਿਆਰੇ ਉਹ ਹੋਪ ਕਰਦੇ ਆ ਤੈਨੂੰ ਅੱਜ ਦਾ ਛੋਟਾ ਜਿਹਾ ਵਲੌਗ ਵਧੀਆ ਲੱਗਾ ਹੋਊਗਾ ਵਧੀਆ ਲੱਗਾ ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਕੀ ਕਮੈਂਟਾਂ ਦੇ ਵਿੱਚ ਕੰਟੈਂਟ ਸੁਜੈਸਟ ਜ਼ਰੂਰ ਕਰਿਓ ਅਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ ਟਿਲ ਦੈਨ ਟੇਕ ਕੇਅਰ ਰੱਬ ਰਾਖਾ ਜੀ